ਹੈਲੋ ਹਾਂਜੀ ਭਾਜੀ ਸਤਿ ਸ਼੍ਰੀ ਅਕਾਲ। ਮੈਂ ਨਾ ਮਿੰਟੋ ਬੋਲਣ ਡਿਆ ਜੀ। ਆਪਣਾ ਕ੍ਰਿਸ਼ਨ ਨਗਰ ਮਹੱਲਾ ਬੱਤੀ ਨਹੀਂ ਆਉਂਦੀ ਸਾਡੀ। ਬਿਜਲੀ ਬੋਰਡ ਤੋਂ ਬੋਲਦੇ ਪਏ ਨਾ ਤੁਸੀਂ? ਹਾਂਜੀ ਹਾਂਜੀ ਉਹ ਭਾਈ ਬੱਤੀ ਨਹੀਂ ਆਉਂਦੀ ਕ੍ਰਿਸ਼ਨ ਨਗਰ 'ਚ। ਤੇ ਅਸੀਂ ਕਰੀਏ ਜੀ ਬੱਤੀ ਨਹੀਂ ਆਉਂਦੀ। ਤੇ ਭਾਈ ਬਿਜਲੀ ਬੋਰਡ ਵਾਲਿਆਂ ਨੂੰ ਦੱਸਣਾ, ਆਪਾਂ ਕਿਹਨੂੰ ਦੱਸੀਏ? ਦੱਸੋ, ਟੈਲੀਫੋਨ ਵਾਲਿਆਂ ਨੂੰ ਦੱਸੀਏ? ਹੋਰ ਯਾਰ ਬਿਜਲੀ ਬੋਰਡਾਂ ਨੂੰ ਦੱਸਣਾ ਦੁਖੀ ਕੀਤਾ ਯਾਰ ਤੁਸੀਂ ਸਾਰਿਆਂ ਨੇ। ਮੈਨੂੰ ਸਵੇਰ ਦਾ 150 ਫੋਨ ਆ ਚੁੱਕਿਆ, ਕਦੀ ਕਿਸੇ ਦੀ ਬੱਤੀ ਨਹੀਂ ਆਉਂਦੀ, ਕਦੀ ਮੈਂ ਦੁਖੀ ਹੋ ਗਿਆ ਯਾਰ ਇਹ ਨੌਕਰੀ ਕਰਕੇ। ਮੈਂ ਤੁਹਾਨੂੰ ਦੱਸਾਂ ਭਾਈ ਉਹ ਸਾਨੂੰ ਕੀ ਦੱਸਣ ਦੇ ਯਾਰ। ਮੈਂ 150 ਫੋਨ ਆਉਂਦੇ ਯਾਰ, ਦੱਸਣ ਦੀ ਗੱਲ ਨਹੀਂ ਹੈਗੀ ਯਾਰ। ਦਿਮਾਗ ਖਰਾਬ ਕੀਤਾ ਪਿਆ ਮੇਰਾ। ਮੈਂ ਦੁਖੀ ਹੋਇਆ, ਮੈਂ ਸੁਸਾਈਡ ਕਰ ਲੈਣਾ ਯਾਰ। ਮਾਰਾ ਸੁਸਾਈਡ ਨਾ ਕਰੋ ਤੁਸੀਂ, ਪਰ ਗੱਲ ਇਹ ਵੀ ਅਸੀਂ ਕਿਹਨੂੰ ਤੁਸੀਂ ਨੰਬਰ ਆਪੇ ਦਿੱਤਾ ਵੀ ਇਸ ਨੰਬਰ ਤੇ ਫੋਨ ਕਰੋ। ਬੱਤੀ 1.5 ਘੰਟਾ ਹੋ ਗਿਆ। ਗਲਤੀ ਹੋ ਗਈ ਮੇਰੇ ਕੋਲ, ਨੰਬਰ ਦੇ ਹੋ ਗਿਆ, ਗਲਤੀ ਹੋ ਗਈ ਵੀਰ, ਮੈਨੂੰ ਮਾਫ ਕਰ ਦਿਓ ਯਾਰ। ਮੈਂ ਹੈ ਹੀ ਨਹੀਂ ਬਿਜਲੀ ਬੋਰਡ ਦਾ। ਦੱਸੋ ਯਾਰ, ਦੁਖੀ ਕਰ ਛੱਡਿਆ। ਰਾਤੀ 12 ਵਜੇ ਫੋਨ ਕਰ ਦਿੰਦੇ ਯਾਰ ਤੁਸੀਂ। ਤੇ ਜਦੋਂ ਬੱਤੀ ਜਾਏਗੀ ਉਦੋਂ ਹੀ ਫੋਨ ਕਰਨਾ, ਹੋਰ ਬਿਨਾਂ ਗੱਲੋਂ ਫੋਨ ਕਰੀ ਜਾਈਏ? ਗਰਲਫ੍ਰੈਂਡ ਥੋੜੀ ਜਿਹੀ ਭਰਾ ਦੋ ਮੇਰੀ। ਉਹ ਯਾਰ ਆਪਣਾ, ਮੇਰੀ ਗੱਲ ਸੁਣੋ, ਸਰਕਾਰ ਨੂੰ ਇੱਕ ਐਪਲੀਕੇਸ਼ਨ ਪਾਓ ਤੇ ਆਪਣੇ ਘਰੇ ਆਪਣਾ ਬਿਜਲੀ ਵਾਲਾ ਉਹ ਜੀ ਕੀ ਕਹਿੰਦੇ ਹੁੰਦੇ ਆ ਯਾਰ, ਉਹ ਲਵਾ ਲਓ ਟਰਾਂਸਫਾਰਮ। ਸਾਡਾ ਔਖਾ ਵੀ ਹੁੰਦਾ। ਭਾਈ ਦਿਮਾਗ ਫਿਰ ਗਿਆ ਤੁਹਾਡਾ। ਕਿਹੋ ਜਿਹੀਆਂ ਗੱਲਾਂ ਕਰਨ ਡੇ ਤੁਸੀਂ? ਆਪਣਾ ਟਰਾਂਸਫਾਰਮ ਕਿਹੋ ਜਿਹੀਆਂ ਗੱਲਾਂ ਜੀ? ਇੱਕ ਸਾਲਾ ਕਰੋਨਾ ਫੈਲਿਆ ਇੰਨਾ ਯਾਰ, ਉੱਤੋਂ ਤੁਸੀਂ ਲੋਕਾਂ ਨੇ ਫੈਲਾਇਆ ਗੰਦ ਐਵੇਂ ਬਿਨਾਂ ਗੱਲ ਤੋਂ। ਕਦੀ ਸਾਡੀ ਬੱਤੀ ਚੱਲ ਗਈ, ਕਦੀ ਹੁਣ ਯਾਰ ਐਡਾ ਵੱਡਾ ਦੇਸ਼ ਆ, ਕਿਤੇ ਨਾ ਕਿਤੇ ਬੱਤੀ ਜਾਣੀ ਹੈ। ਕਦੀ ਗਰਮੀ 'ਚ ਵੀ ਰਹਿ ਲਓ। ਭਾਈ ਯਾਰ ਬਿਜਲੀ ਬੋਰਡ ਤੁਹਾਨੂੰ ਲਾਇਆ ਕਿ ਤੁਹਾਡਾ ਦਿਮਾਗ ਫਿਰ ਓਏ ਗਿਆ? ਛੋਟੂ, ਉਹ ਏਸੀ ਨਹੀਂ ਚੱਲਣ ਡਿਆ ਯਾਰ, ਗਰਮੀ ਲੱਗਣੀ, ਪਸੀਨਾ ਆਉਣ ਡਿਆ। ਏਸੀ ਦੇਖ ਇਹਨੂੰ। ਨਹੀਂ ਮੇਰੀ ਗੱਲ ਸੁਣੋ ਯਾਰ, ਕਰੋਨਾ ਕਿਸੇ ਪਾਸੇ ਤੁਸੀਂ ਬਿਜਲੀ ਦੀ ਗੱਲ ਕਰਨ ਡਿਆ ਦੀ। ਕਰੋਨਾ ਅਸੀਂ ਥੋੜੀ ਫੈਲਾਇਆ ਕਰੋਨਾ ਦੀ ਬਿਜਲੀ ਬੱਤੀ। ਦੱਸੋ ਕਦੋਂ ਆਉਣੀ ਯਾਰ? ਬੇਵਕੂਫ ਲੋਕਾਂ ਨੇ ਫੈਲਾਇਆ ਯਾਰ ਕਰੋਨਾ, ਜਿਹੜੇ ਟੇਕੇ ਨਹੀਂ ਬੰਦੇ ਘਰ ਮਿੰਟ ਤੁਸੀਂ ਨਹੀਂ ਫੈਲਾਇਆ। ਮੈਨੂੰ ਲੱਗਦਾ ਤੁਸੀਂ ਫੈਲਾਇਆ। ਜਿਹੜੇ ਤੁਸੀਂ ਤਾਂ ਸਾਖਸ਼ਾਤ ਆਪ ਕਰੋਨਾ ਲੱਗਣ ਡੇ ਜਿੱਦਾਂ ਗੱਲ ਕਰਨ ਡੇ ਯਾਰ। ਮੇਰੀ ਗੱਲ ਸੁਣ ਕਾਕੇ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣ। ਤੈਨੂੰ ਮੇਰਾ ਪਤਾ ਨਹੀਂ ਹਲੇ ਚੰਗੀ ਤਰ੍ਹਾਂ ਨਾ, ਮੇਰੇ ਬਾਰੇ ਪਤਾ ਕਰ ਲੈ ਪਹਿਲਾਂ। ਕੀ ਨਾਂ ਤੇਰਾ ਦੱਸ ਮੈਨੂੰ ਭਰਾ, ਕੀ ਨਹੀਂ ਪਤਾ ਤੇਰਾ? ਬੋਲਦਾ ਕਿੱਦਾਂ ਤੂੰ? ਤੂੰ ਕਿੱਦਾਂ ਬੋਲਦਾ? ਮਿੰਟੋ ਨਾ ਹੀ ਮੇਰਾ ਕ੍ਰਿਸ਼ਨ ਨਗਰ ਮਹੱਲਾ ਹੀ ਆ ਗਿਆ। ਤੇ ਜਦੋਂ ਮਰਜ਼ੀ ਆਇਆ ਤੂੰ ਦੇਖ ਲਾਂਗਾ ਤੈਨੂੰ ਮੈਂ। ਬਿਜਲੀ ਤੇਰਾ ਟਰਾਂਸਫਾਰਮ ਪਹਿਲਾਂ ਮੈਂ ਠੀਕ ਕਰਦਾ। ਜਿਹੜਾ ਤੇਰਾ ਦਿਮਾਗ ਦਾ ਟਰਾਂਸਫਾਰਮ ਖਰਾਬ ਹੋਇਆ ਨਾ, ਉਹ ਪਹਿਲਾਂ ਸਹੀ ਕਰ। ਸਰਕਾਰ ਨੇ ਨੰਬਰ ਦਿੱਤਾ, ਹੋਰ ਕਿਹਨੂੰ ਫੋਨ ਕਰੀ ਯਾਰ? ਸਾਡੀ ਬੱਤੀ ਨਹੀਂ ਆਉਂਦੀ ਇੱਥੇ, ਕਿੰਨੀ ਗਰਮੀ ਹੋਈ ਪਈ ਆ, ਤੁਸੀਂ ਬੱਤੀ ਬੰਦ ਕਰ ਦਿੰਦੇ। ਕਾਕੇ ਮੇਰੀ ਗੱਲ ਸੁਣ, ਦਿਮਾਗ ਨਾਲ ਜਰਾ, ਦਿਮਾਗ ਨਾਲ ਜ਼ੋਰ ਪਾ ਆਪਣੇ ਦਿਮਾਗ ਦੇ ਉੱਤੇ। ਉਹਦੇ ਨਾਲ ਬੱਤੀ ਆ ਜਾਊਗੀ। ਦਿਮਾਗ ਤੇ ਜ਼ੋਰ ਪਾਉਣਾ ਬੱਤੀ ਆ ਜਾਊਗੀ? ਇਹ ਦੱਸ ਭਰਾ ਪਹਿਲਾਂ ਮੈਨੂੰ। ਫਿਰ ਤੈਨੂੰ ਫੋਨ ਨਹੀਂ ਕਰਦਾ, ਦਿਮਾਗ ਤੇ ਜ਼ੋਰ ਪਾ ਲੈਂਦਾ। ਉਹ ਯਾਰ ਦਿਮਾਗ ਦੀ ਗੱਲ ਨਹੀਂ ਕਰਨ ਡਿਆ ਮੈਂ, ਜਿਹੜੀ ਗੱਲ ਕਰਨ ਡਿਆ ਉਹ ਸੋਚ। ਕਿਹੜੀ ਗੱਲ ਕਰਨ ਡਿਆ? ਉਹ ਤੇ ਮੈਨੂੰ ਤੇਰੀ ਸਮਝ ਨਹੀਂ ਆਉਂਦੀ। ਮੈਂ ਤੈਨੂੰ ਬੱਤੀ ਦਾ ਪੁੱਛਣ ਡਿਆ, ਤੂੰ ਕਰੋਨਾ ਦੀਆਂ ਗੱਲਾਂ ਲੈ ਕੇ ਬਹਿ ਗਿਆ। ਕਾਕੇ ਮੇਰੀ ਗੱਲ ਸੁਣ, ਆਪਣੇ ਦੇਸ਼ ਤੇ ਏਡੀ ਵੱਡੀ ਮੁਸੀਬਤ ਆਈ ਹੈ ਕਰੋਨਾ ਦੀ। ਹਾਂ ਤੇ ਬੱਤੀ ਬੰਦ ਰੱਖਣੀ ਹੈ ਤਾਂ ਕਰਕੇ। ਉਹ ਮੇਰੀ ਗੱਲ ਸੁਣ ਗੁਰੂਆ, ਮੇਰੀ ਗੱਲ ਸੁਣ। ਬੱਤੀ ਤੇ ਬੈਨ ਲਾ ਦੇਣਾ, ਦੱਸਦੀ ਕਰੋਨਾ ਕਰ ਕਿਹੜੀਆਂ ਗੱਲਾਂ ਕਰਨ ਡੇ ਯਾਰ? ਉਹ ਵੇਖੋ ਜੀ, ਦੇਖੋ ਸਰਕਾਰ ਨੇ ਕਿਹਾ ਵੀ ਗਰਮੀ ਦੇ ਵਿੱਚ ਕਰੋਨਾ ਮਰ ਜਾਂਦਾ। ਭਾਈ ਕਿੰਨੇ ਕਿਹਾ ਗਰਮੀ ਯਾਰ? ਤੂੰ ਕੀ ਕਰਨ ਡਿਆ ਯਾਰ? ਮੈਨੂੰ ਪਸੀਨਾ ਆਈ ਜਾਂਦਾ, ਏਸੀ ਨਹੀਂ ਔਨ ਕਰਨ ਡਿਆ ਯਾਰ। ਮੈਂ ਪਾਗਲ ਆ ਫਿਰ ਗਰਮੀ 'ਚ ਬੈਠਾ? ਆਪ ਕੀ ਕਹਿ ਰਿਹਾ ਕਾਕੇ? ਮੈਂ ਕਿਹਾ ਜੇ ਗਰਮੀ ਨਾਲ ਨਹੀਂ ਕਰੋਨਾ ਫੈਲਦਾ ਤੇ ਆਪ ਕਿਉਂ ਏਸੀ ਥੱਲੇ ਬੈਠਾ? ਫਿਰ ਆਪ ਕਿਉਂ ਏਸੀ ਲਵਾਉਣ ਡਿਆ? ਆਪ ਹੀ ਗਰਮੀ 'ਚ ਮਰ ਕੇ ਪਤਾ ਲੱਗੇ। ਮੈਨੂੰ ਤੇ ਕਰੋਨਾ ਹੋ ਹੀ ਨਹੀਂ ਨਾ ਸਕਦਾ। ਕਿਉਂ? ਮੈਂ ਘਰੋਂ ਦਫ਼ਤਰ ਘਰ, ਮੈਂ ਜਾਂਦਾ ਨਹੀਂ ਕਿਤੇ ਹੋਰ ਪਾਸੇ। ਨਹੀਂ ਕੀ ਮਤਲਬ? ਬੱਤੀ ਵਾਲਿਆਂ ਨੂੰ ਬਖਸ਼ਾ ਉਹਨਾਂ ਨੂੰ? 4 ਮਹੀਨੇ ਹੋ ਗਏ ਨੇ ਮੈਨੂੰ, 4 ਮਹੀਨੇ ਹੋ ਗਏ ਨੇ ਮੈਨੂੰ। ਜਿਹੜਾ ਫੋਨ ਕਰਦਾ ਬੱਤੀ ਨੂੰ, ਮੈਂ ਸਤਿ ਸ੍ਰੀ ਅਕਾਲ ਕਰ ਦਿੰਦਾ ਵੀ ਮੇਰੇ ਹੱਥ ਖੜੇ ਨੇ, ਮੈਂ ਨਹੀਂ ਕਰ ਸਕਦਾ ਠੀਕ ਬੱਤੀ। ਨਹੀਂ ਤੁਸੀਂ ਕਹਿੰਦੇ ਗਰਮੀ ਨਾਲ ਕਰੋਨਾ ਨਹੀਂ ਆਉਂਦਾ। ਦੁਬਈ ਸਭ ਤੋਂ ਜ਼ਿਆਦਾ ਗਰਮੀ ਪਾਈ ਜਾਂਦੀ ਆ। ਦੁਬਈ 'ਚ ਵੀ ਕਰੋਨਾ ਹੈਗਾ, ਉੱਥੇ ਕਿੱਦਾਂ ਆ ਗਿਆ ਫਿਰ? ਉਹ ਨਹੀਂ ਹੈ ਨਹੀਂ, ਉਹ ਵੈਸੇ ਅਫਵਾਹਾਂ ਨੇ ਕਾਕੇ। ਮੇਰੀ ਗੱਲ ਮੰਨ ਲਾ, ਇੰਡੀਆ ਦੇ ਵਿੱਚ ਕਰੋਨਾ ਖਤਮ ਕਰਨਾ ਆਪਾਂ। ਗਰਮੀ 'ਚ ਰਹੋ, ਜਿੰਨਾ ਪਸੀਨਾ ਨਿਕਲੇਗਾ ਤੁਹਾਡੀ ਇਮਿਊਨਿਟੀ ਵਧੇਗੀ, ਉਹਦੇ ਨਾਲ ਕਰੋਨਾ ਠੀਕ ਹੋਏਗਾ। ਯਾਰ ਮੈਂ ਤੇਰੀ ਸ਼ਿਕਾਇਤ ਕਰਨੀ, ਪਹਿਲੀ ਗੱਲ ਤੇ ਨਾਂ ਦੱਸ ਤੇਰਾ ਕੀ? ਜਿਹਨੂੰ ਕਰਦਾ ਯਾਰ ਜਾ ਕੇ, ਜਿਹਨੂੰ ਕਰਨੀ ਕਿਹਨੂੰ ਕਰੇਗਾ ਸ਼ਿਕਾਇਤ? ਦੱਸ, ਉਹੀ ਗੱਲਾਂ ਕਰੀਏ ਨਾ ਯਾਰ। ਉਹੀ ਬਿਮਾਰੀ ਆ, ਜਿਹਨੂੰ ਸ਼ਿਕਾਇਤ ਕਰਨੀ ਉਹ ਇਦਾਂ ਬੋਲਣ ਡਿਆ। ਸ਼ਿਕਾਇਤ ਕਰਨ ਵਾਲੇ ਦੀ ਸ਼ਿਕਾਇਤ ਕਿਹਨੂੰ ਕਰੀਏ ਹੁਣ? ਬੰਦਾ ਪੁੱਛੇ ਬੇੜਾ ਗਰਕ ਕੀਤਾ ਤੇ ਡਿਪਾਰਟਮੈਂਟ ਦਾ। ਯਾਰ ਕਰਨੀ ਕੀ? ਚੇਤਾਵਨੀ ਕੀ ਦੇਣਾ ਤੂੰ ਮੈਨੂੰ? ਯਾਰ ਤੀ ਤਨਖਾਹਾਂ ਕਦੀਆਂ ਲੈਂਦੇ? ਮੈਨੂੰ ਸਮਝ ਨਹੀਂ ਆਉਂਦੀ ਇੰਨੀਆਂ। ਤਨਖਾਹਾਂ ਤੇਰੇ ਢਿੱਡ ਪੀੜ ਹੁੰਦੀ ਹੈ। ਅਸੀਂ ਪੇਪਰ ਦਿੱਤੇ, ਪਾਸ ਕੀਤਾ ਤੇ ਫਿਰ ਨੌਕਰੀ ਲੱਗੇ ਆ ਤੇ ਤੁਹਾਡੇ ਨੂੰ ਵਿਹਲੇ ਆਪਾਂ। ਉਹ ਭਰਾਵਾ ਆਹ ਵਿਹਲੇ ਹੀ ਆ, ਕੰਮ ਤੇ ਕਰ। ਫਿਰ ਕਹਿਣ ਡਿਆ ਬੱਤੀ ਨਹੀਂ ਆਉਂਦੀ ਭਰਾ, ਟਰਾਂਸਫਾਰਮ ਬੰਦੇ ਭੇਜੋ ਤੇ। ਬੜਾ ਕੰਮ ਹੀ, ਮੇਰੇ ਫਾਈਲਾਂ ਬੜੀਆਂ ਆਈਆਂ ਆਫਿਸ 'ਚ, ਮੈਂ ਸਾਈਨ ਕਰਨੇ, ਮੇਰੇ ਕੋਲ ਟਾਈਮ ਨਹੀਂ। 3 ਦਿਨ ਤੱਕ ਮੈਨੂੰ ਫੋਨ ਨਾ ਕਰਿਓ ਯਾਰ। ਅੱਛਾ 3 ਦਿਨ ਤੱਕ ਅਸੀਂ ਭਾਵੇਂ ਉਦਾਂ ਗਰਮੀ ਨਾਲ ਭਾਵੇਂ। ਤੂੰ ਕੀ ਕਰਨਾ ਯਾਰ? ਏਸੀ ਨਹੀਂ ਚੱਲਣਾ, ਮੈਂ ਮਰ ਜਾਣਾ ਗਰਮੀ 'ਚ ਯਾਰ। ਤੈਨੂੰ ਦੱਸਣ ਡਿਆ ਮੈਂ, ਪਸੀਨੋ ਭਾਈ ਮੇਰੀ ਗੱਲ ਸੁਣੋ, ਬੰਦੇ ਭੇਜੋ ਯਾਰ, ਅਸੀਂ ਨਾਲ ਲੱਗਾਂਗੇ। ਤੁਸੀਂ ਬੰਦੇ ਤੇ ਭੇਜੋ ਟਰਾਂਸਫਾਰਮ ਠੀਕ ਕਰਨ ਵਾਸਤੇ। ਬੰਦੇ ਮੈਂ ਜਨਾਨੀ ਆ, ਜਿਹੜਾ ਬੰਦੇ ਰੱਖੇ ਮੈਂ ਕਮਾਲ ਕਰਦਾ ਯਾਰ ਤੂੰ। ਯਾਰ ਤੁਹਾਡਾ ਦਿਮਾਗ ਫਿਰ ਗਿਆ। ਮੈਂ ਕਰਮਚਾਰੀ ਕਹਿਣ ਡਿਆ ਯਾਰ, ਉਹ ਬੰਦੇ ਥੋੜੀ। ਕਿਹੜਾ ਕਰਮਚਾਰੀ? ਤੂੰ ਮਾਮਾ, ਮੇਰਾ ਮਾਮਾ ਲੱਗਦਾ ਜਿਹੜਾ ਤੈਨੂੰ ਮੈਂ ਕਰਮਚਾਰੀ ਭੇਜਦਾ ਹੁਣ। ਯਾਰ ਤੂੰ ਬੱਤੀ ਕੌਣ ਠੀਕ ਕਰੇਗਾ ਦੱਸ ਫਿਰ ਮੈਨੂੰ? ਕੀ ਕਰੀਏ? ਬੱਤੀ ਜਿਹੜਾ ਮਰਜ਼ੀ ਕਰੇ ਠੀਕ। ਮੈਂ ਕੀ ਠੇਕਾ ਲਿਆ ਤੇਰਾ ਬੱਤੀ ਠੀਕ ਕਰਨ ਦਾ? ਨਹੀਂ ਤੇ ਤੁਸੀਂ ਡਿਪਾਰਟਮੈਂਟ 'ਚ ਅੰਬ ਲੈਣ ਨੂੰ ਲੱਗੇ, ਇੰਨੀ ਸਰਕਾਰੀ ਨੌਕਰੀ ਤੁਹਾਨੂੰ ਤਨਖਾਹਾਂ ਮਿਲ ਗਈ, ਤੁਸੀਂ ਕੀ ਕੰਮ ਹੈ ਫਿਰ ਤੁਹਾਡਾ ਉੱਥੇ? ਉਹ ਮੇਰੀ ਗੱਲ ਸੁਣ, ਮੇਰੀ ਤਨਖਾਹ ਤੇ ਨਿਗਾਹ ਨਾ ਲਾ, ਮੈਂ ਤੈਨੂੰ ਦੱਸਾਂ। ਯਾਰ ਤੂੰ ਹੈ ਕੌਣ? ਮੈਂ ਤੈਨੂੰ ਤੂੰ ਮੇਰੀ ਗੱਲ ਸੁਣ, ਸਿੱਧੇ ਮੂੰਹ ਗੱਲ ਕਰ। ਟੈਨਸ਼ਨ ਨਾ ਲੈ, ਮੈਨੂੰ ਆਪਣਾ ਐਡਰੈਸ ਸੈਂਡ ਕਰ। ਮੈਂ ਤੇਰੇ ਕੋਲ ਐਡਰੈਸ ਮੈਂ ਸਭ ਤੋਂ ਪਹਿਲਾਂ ਐਡਰੈਸ ਹੀ ਦੱਸਿਆ, ਕ੍ਰਿਸ਼ਨ ਨਗਰ ਮਹੱਲਾ ਹੀ ਮੇਰਾ, ਮਿੰਟੋ ਨਾ ਹੀ ਮੇਰਾ। ਤੂੰ ਆ ਸਹੀ, ਤੈਨੂੰ ਮੈਂ ਦੱਸਦਾ। ਤੇਰੇ ਤੇ ਤੂੰ ਨਾਲ ਤੇਰੀਆਂ ਕੱਚ ਪਲੇਟਾਂ ਖਰਾਬ ਚੁੱਪ ਕਰ ਜਾ।
ਯਾਰ ਮੇਰੀ ਤੇਰਾ ਗੱਲ ਸੁਣ ਨਾ ਮਿੰਟੋ ਮਿੰਟੀ ਚੁੱਪ ਕਰ ਜਾ, ਨਹੀਂ ਤਾਂ ਤੇਰਾ ਖਲਾਰਾ ਪੈ ਜਾਣਾ ਹੀ। ਮੈਂ ਤੈਨੂੰ ਦੱਸਿਆ ਨਾ, ਤੇਰਾ ਆਪਣਾ ਸੁੱਚ ਡਿੱਗਾ ਪਿਆ, ਤੇਰਾ ਆਪਣਾ ਸੁੱਚ ਸਹੀ ਕਰਨ ਵਾਲਾ। ਤੈਨੂੰ ਪਤਾ ਨਹੀਂ ਕਿਹੜੇ ਕੰਜਰ ਨੇ ਤੈਨੂੰ ਲਾ ਲਿਆ ਡਿਪਾਰਟਮੈਂਟ ਦੇ ਵਿੱਚ, ਤੈਨੂੰ ਬੋਲਣ ਦੀ ਅਕਲ ਨਹੀਂ ਹੈ। ਤੈਨੂੰ ਕਸਟਮਰ ਫੋਨ ਕਰਨ ਡਿਆ ਯਾਰ, ਤੂੰ ਕੋਈ ਗੱਲ ਨਹੀਂ ਸੁਣਨ ਡਿਆ। ਉਹ ਯਾਰ ਛੋਟੂ ਏਸੀ ਕਿਉਂ ਨਹੀਂ ਚਲਾਉਣ ਡਿਆ ਯਾਰ? ਮੈਂ ਮਰ ਜਾਣਾ ਗਰਮੀ 'ਚ, ਤੈਨੂੰ ਦੱਸਣ ਡਿਆ ਮੈਂ। ਉਹ ਯਾਰ ਕੋਈ ਫਾਇਦਾ ਨਹੀਂ ਤੇਰੇ ਨਾਲ, ਮੈਂ ਕੋਈ ਨਹੀਂ, ਮੈਂ ਨਾ ਹੋਰ ਕਿਤੇ ਫੋਨ ਕਰਦਾ, ਵੇਖਦਾ ਡਿਪਾਰਟਮੈਂਟ ਤੇਰਾ ਦੂਜਾ ਕਰ ਲਾ ਨੰਬਰ। ਧਮਕੀਆਂ ਕਿਹਨੂੰ ਦੇਣ ਡਿਆ? ਕਰ ਜਿਹਨੂੰ ਕਰਨਾ ਤਾਂ ਕਿਉਂ ਕਰੇਗਾ? ਧਮਕੀ ਨਹੀਂ ਦੇਣ ਡਿਆ, ਮੈਂ ਦੱਸਦਾ ਤੈਨੂੰ, ਲੱਗ ਜੂ ਪਤਾ ਨਾਲੇ। ਨਹੀਂ ਹੈ ਕੌਣ ਤੂੰ ਜਿਹੜਾ ਤੂੰ ਮੈਨੂੰ ਧਮਕੀਆਂ ਦੇਣ ਡਿਆ? ਯਾਰ ਕਿੰਨੀ ਵਾਰੀ ਤੈਨੂੰ ਦੱਸਿਆ ਮੈਂ ਹੈ ਕੌਣ, ਤੈਨੂੰ ਇੰਨੀ ਗੱਲ ਯਾਦ ਨਹੀਂ ਸੀ, ਤੈਨੂੰ ਬੱਤੀ ਦਾ ਸਵਾਹ ਯਾਦ ਰਹਿਣਾ, ਮੈਂ ਲਾ ਲਿਆ ਹਿਸਾਬ ਤੇਰਾ। ਨਾਲੇ ਮੇਰੀ ਗੱਲ ਸੁਣ, ਜੇ ਬੱਤੀ ਠੀਕ ਨਹੀਂ ਕਰਾਉਣੀ ਤਾਂ ਨੰਬਰ ਕਿਉਂ ਦਿੱਤਾ ਜੇ ਫਿਰ? ਆ ਨੰਬਰ ਕਿਹੜੀ ਗੱਲ ਦਿੱਤਾ ਨੰਬਰ ਤੈਨੂੰ? ਉਹ ਭਰਾ ਮੈਨੂੰ ਨਹੀਂ ਨੰਬਰ ਦਿੱਤਾ, ਇੰਟਰਨੈਟ ਤੇ ਨੰਬਰ ਦਿੱਤਾ ਤੁਸੀਂ ਵੀ ਬੱਤੀ ਜਾਏ ਦੇ ਤੇ ਫੋਨ ਕਰੇ। ਗਲਤੀ ਹੋ ਗਈ, ਮੈਂ ਅੱਜ ਹੀ ਡਿਲੀਟ ਕਰਾ ਦੇਣਾ ਨੰਬਰ। ਹੋਰ ਦੱਸ ਕਮਾਲ ਕਰਨ ਡਿਆ ਯਾਰ, ਤੈਨੂੰ ਅਕਲ ਨਹੀਂ? ਕਿੱਥੇ ਰਹਿੰਦਾ ਤੂੰ? ਯਾਰ ਤੇਰਾ ਦਿਮਾਗ ਫਿਰ ਗਿਆ, ਮੈਂ ਕਿੰਨੀ ਵਾਰੀ ਦੱਸਿਆ ਤੈਨੂੰ ਕ੍ਰਿਸ਼ਨ ਨਗਰ ਮੈਂ ਲਾਈ। ਕ੍ਰਿਸ਼ਨਾ ਨਗਰ ਮਹੱਲਾ ਰਹਿਣਾ ਮਾਮਾ, ਰੱਬ ਦਾ ਮਹੱਲਾ। ਤੂੰ ਝੂਠੀਆਂ ਗੱਲਾਂ ਕਰੀ ਜਾਂਦਾ ਯਾਰ, ਰਾਖਸ਼ਾਣੀਆਂ। ਉਹ ਜਾ ਭਰਾ ਜਾ, ਮੇਰਾ ਭਰਾ ਦਿਮਾਗ ਫਿਰ ਗਿਆ, ਮੈਂ ਗਰਮੀ ਚ ਰਹਿ ਲੂੰਗਾ। ਤੂੰ ਜਾ, ਮੈਂ ਆਪਣੇ ਦਫ਼ਤਰ ਬੈਠਾ ਯਾਰ, ਏਸੀ ਨਹੀਂ ਚੱਲਣ ਡਿਆ, ਮੈਂ ਤੇਰੇ ਚਪੇੜਾ ਮਾਰਨੀਆਂ ਆ ਕੇ। ਚਪੇੜਾ ਤੂੰ ਐਵੇਂ ਮਾਰਨੀ, ਤੂੰ ਮਾਰ ਕੇ ਦੱਸ ਚਪੇੜ ਕਿੱਦਾਂ ਮਾਰੇਗਾ ਤੂੰ ਮੇਰੇ? ਤੂੰ ਹੱਥ ਲਾ ਕੇ ਦੱਸ। ਓਏ ਕਾਕੇ ਮੈਂ ਤੈਨੂੰ ਨਹੀਂ ਕਹਿਣ ਡਿਆ, ਮੈਂ ਆਪਣੇ ਛੋਟੂ ਨੂੰ ਕਹਿਣ ਡਿਆ ਏਸੀ ਨਹੀਂ ਚੱਲਣ ਡਿਆ ਯਾਰ, ਗਰਮੀ ਹੋ ਗਿਆ, ਪਸੀਨੋ-ਪਸੀਨੀ ਹੋ ਗਿਆ। ਯਾਰ ਠੀਕ ਆ, ਮੈਂ ਲਾ ਲਿਆ ਤੇਰਾ ਹਿਸਾਬ, ਆਪਾਂ ਭਰਾ ਗਰਮੀ ਚ ਰਹਿ ਲੂੰਗੇ, ਠੀਕ ਆ। ਬਾਕੀ ਇਹ ਵੀ ਮੈਂ ਤੇਰਾ ਕਰਦਾ ਸੂਤ ਕੰਮ, ਤੇਰਾ ਪਤਾ ਕਰਕੇ ਨਾ ਤੇਰਾ ਹਿਸਾਬ ਤੋਂ ਤੇਰੀ ਸ਼ਿਕਾਇਤ ਉੱਤੇ ਤੱਕ ਜਾਊਗੀ। ਮੈਂ ਹੁਣੇ ਪੁਲਿਸ ਚ ਚੱਲ ਜਾਣਾ ਹੀ, ਮੈਨੂੰ ਧਮਕੀਆਂ ਦੇਣ ਡਿਆ ਤੂੰ। ਧਮਕੀ ਕੋਈ ਨਹੀਂ ਦੇਣ ਡਿਆ ਭਰਾ, ਜਿਹੜੇ ਤੂੰ ਹਰਕਤ ਕਰਨ ਡਿਆ, ਆਪਣਾ ਕੰਮ ਨਹੀਂ ਕਰਕੇ ਰਾਜੀ, ਤੋਂ ਮੈਂ ਤਾਂ ਕਹਿਣਾ ਹੀ ਹੈ ਫਿਰ। ਓਏ ਹੁਣ ਤੂੰ ਦੱਸੇਗਾ ਮੈਨੂੰ ਮੈਂ ਕਿਹੜੀ ਹਰਕਤ ਕਰਨੀ, ਕਿਹੜਾ ਕੰਮ ਕਰਨਾ? ਉਹ ਜਾ ਯਾਰ, ਉਹ ਜਾ ਪਰੇ ਫੋਨ ਕਰ। ਜੁੰਨੇ ਦੇ ਮੂੰਹ ਵਾਲਿਆ ਮੇਰੀ ਗੱਲ ਸੁਣ। ਉਹ ਜਾ ਪਰੇ। ਓਏ ਤੈਨੂੰ ਪਤਾ ਨਹੀਂ ਮੈਂ ਬਦਮਾਸ਼ ਰਿਹਾ ਪਹਿਲਾਂ? ਉਹ ਬਦਮਾਸ਼ ਉਹੀ ਤੇ ਗੱਲ ਆ, ਜੋ ਬਦਮਾਸ਼ ਸਰਕਾਰ ਆਪਣੀ ਡਿਪਾਰਟਮੈਂਟ 'ਚ ਭਰਤੀ ਕੀਤਾ, ਜਿਹਨਾਂ ਨੂੰ ਬੋਲਣ ਦੀ ਅਗਲ ਨਹੀਂ, ਬੱਤੀ ਸਵਾਹ ਠੀਕ ਕਰਨੀ ਹੈ। ਕਾਕੇ ਦੇਖ ਲਾ, ਸਕੂਲਾਂ ਵਾਲਾ ਕੰਮ ਕਰਾਤਾ ਨਾ ਆਪਾਂ, ਸਕੂਲਾਂ ਨੇ ਸਾਰੀ ਫੀਸ ਰਹਿਣੀ ਸਕੂਲਾਂ ਨੇ ਹੁਣ ਬੱਚਿਆਂ ਨੂੰ। ਮੇਰੀ ਗੱਲ ਸੁਣੋ, ਬੱਤੀ ਦੀ ਗੱਲ ਕਰਨ ਡਿਆ, ਉਹ ਜਾ ਮੈਂ ਤੇਰੇ ਨਾਲ ਗੱਲ ਹੀ ਨਹੀਂ ਕਰਨੀ ਆ।